ਮੈਂ ਤਾਂ ਭਾਅ ਜੀ ਗਰਾਰੀਆਂ ਦਾ ਮਸਲਾ, ਨੈੱਟ ਨੁੱਟ ਅੱਛਾ ਨਹੀਂ, ਇਹ 'ਚ ਕੋਈ ਨਹੀਂ ਬਣਿਆ। ਇਹ ਅੱਗੇ ਵੀ ਗਰਾਰੀਆਂ ਦਿੰਦੀਆਂ ਸੀ ਜਵਾਬ। ਆਹ ਦੇਖ, ਆ ਰਿਹਾ ਭੈਣ ਦੀ ਲਾਲੜੀ, ਇੰਨੀ ਤਾਂ ਪਲੇ ਆ, ਇਹ ਰਗੜ ਰਗੜ ਕਰਕੇ ਇੰਨੀ ਤਾਂ ਗਰਮ ਹੋਇਆ ਪਿਆ, ਇਹਨੂੰ ਹੱਥ ਨਾਲ ਕਮਾਈ ਕਾ ਭਲਾ ਦੰਦਾ ਕਿਤੇ ਦੇਖੀ ਭੈਣ ਦੀ ਲਾਲੜੀ, ਸਲਵਾਰ ਪਾਟ ਵੀ ਥੱਲੇ ਆਸਤ ਆਸਤ ਕਮਾਈ ਨਾ, ਇਹ ਕੋਈ ਤਾਂ ਦੰਦਾ ਆ ਰਿਹਾ ਹੋਊਗਾ। ਇਹ ਗਰਾਰੀਆਂ ਆਵਾਜ਼ ਦੇਣੀਆਂ ਨਹੀਂ ਚਾਹੀਦੀਆਂ। ਰਹਿਣ ਦੇ, ਦੰਦਾ ਤਾਂ ਕੋਈ ਨਹੀਂ ਦੇਖਦਾ ਪਿਆ ਰਿਹਾ, ਲੇਕਿਨ ਇਹ ਹੈ ਵੀ ਇਹ ਇਹਨਾਂ ਦੀ ਆਹ ਜਿਹੜੀ ਪਲੇ ਆ ਨਾ, ਪਲੇ ਨੇ ਕੰਮ ਖਰਾਬ ਕੀਤਾ। ਆ ਰਿਹਾ ਜਦ ਕੰਮ ਹੋਇਆ ਪਿਆ ਕਾਸ਼ ਵੀ, ਆ ਦੇਖ ਨਾ, ਆ ਬੈਰਿੰਗ ਟੁੱਟਾ, ਆ ਬੈਰਿੰਗ ਟੁੱਟਾ, ਆ ਦੇਖ ਇਹ ਬੈਰਿੰਗ ਟੁੱਟਾ ਨਾ, ਹੱਥ ਲਾਏ ਗਰਮ ਹੋਇਆ ਪਿਆ, ਉਹਨੂੰ ਰਗੜਾ ਆਉਂਦਾ ਰਿਹਾ ਆ, ਇਹੀ ਤਾਂ ਵਜ੍ਹਾ ਸਾਰੀ ਇਹਦੀ ਬਣੀ ਆ। ਆ ਟਾਪੇ ਦੇ, ਆ ਰਿਹਾ ਟਾਪੀ ਬੰਦ ਹੋ ਗਿਆ, ਮੈਂ ਕੀਤਾ ਇਹ ਵੀ, ਸ਼ੁਕਰ ਆ ਇਹਨੇ ਕਰਤਾ, ਨਹੀਂ ਤਾਂ ਭਾਵੇਂ ਇਹ ਸਾਰਾ ਇੰਜਨ ਉਂਜਨ ਹਰ ਸ਼ ਜਾਂਦੀ ਸੀ। ਮੈਂ ਸਮਝਿਆ ਕਿ ਆਹ ਲੈ ਟਾਪਾ ਪਾੜਦਾ, ਪੂਰੀ ਸਮੇਂ ਸਾਈਡ ਵਾਲੀ ਪਲੇਟ ਆ। ਹਾਂ ਇਹ ਪਲੇਟ ਹੁਣ ਨਵੀਂ ਪਊਗੀ, ਅਵਲ ਤੇ ਦੇਖੋ ਵੈਲਡ ਕਰਵਾ ਲਵੇ ਬੰਦਾ ਤਾਂ ਲਾ ਚੰਗੀ ਗੱਲ ਆ, ਪਰ ਵੈਲਡ ਵਾਲੀ ਲੀਕਿੰਗ ਨਹੀਂ ਦਿੰਦੀ ਹੈ, ਕਚਰੇ ਹੋ ਗਏ ਤੇ ਇਹ ਤਾਂ ਨਹੀਂ, ਨਹੀਂ ਇਹ ਨਹੀਂ ਹੋਣ ਲੱਗੇ ਇੱਥੋਂ ਕੋਈ, ਲੇਕਿਨ ਇਹ ਨਹੀਂ ਨਵਾਂ ਹੀ ਪਊਗਾ, ਕਿਉਂਕਿ ਇਹ ਫਿਰ ਹੋਇਆ ਕੰਮ ਹੀ ਦਾ ਪਿਆ ਪੱਕਾ। ਅਸਲ ਟੁੱਟਾ ਬੈਰਿੰਗ, ਬੈਰਿੰਗ ਟੁੱਟ ਕੇ ਫਿਰ ਇਹ ਲੱਗਾ, ਉਹਨੂੰ ਫੋਨ ਅੱਬੇ ਨੇ ਕੀਤਾ ਤਾਂ ਹੈ ਕੋਈ 50 ਵਾਰੀ, ਉਹ ਵੀ ਪਤਾ ਨਹੀਂ ਕਿਸੇ ਦਾ ਫੋਨ ਖੁੱਲ੍ਹਿਆ।